लो जी, अज आप ट्रैक्टर लेके आए। जे सारे ट्रैक्टर बके हुए ने, 52 10 4x4, 72 50 MSC स्टैंडर्ड, 75 का, ते 52 45 MSC, फोर्ड 3600, 963 अर्जन 605, फार्म ट्रैक 60 60, ते 50 50 D जोंडियर, 53 10 जोंडियर, एयर बैग 53 10 17 मॉडल, 855 सोनालिका, ते हॉलैंड 3730 18 मॉडल। ये 20 मॉडल है हॉलैंड जी, सारे ट्रैक्टर जिहड़े बके हुए ने दोस्तों। बाकी सुनो, आप सारे जिहड़े रेट मॉडल है आप दस दें बारी बट्टे। इधरों कर दी स्टैंडर्ड तो शुरू, स्टैंडर्ड खड़ा जी इधरली साइड ते। स्टैंडर्ड का रेट है जिहड़ा 11 मॉडल आ, 4 45 रेट आ, ते नवे टायर आ, बिल्कुल कंडीशन दा बिल्कुल ओके पिया ट्रैक्टर, बिल्कुल नवे वांगू कंडीशन है जी ट्रैक्टर दी, पई आ नवे टायर ने ट्रैक्टर दे, जेके दे रिमा वगैरह का ट्रैक्टर है जिहड़ा, वो पूरा साफ पिया कंडीशन दा। चार टायर स्टैंडर्ड दे 75 दे नवे ने, ते इहदा डिमांड 11 मॉडल आ, 4 45 ये ट्रैक्टर दी डिमांड है जिहड़ी, वो रखी हुई आ। ते उस तो अगला ट्रैक्टर आ गया इधर, बिल्कुल नवा ट्रैक्टर है, 72 50 MSC, तुसीं वेख सकदे हो, मतलब 100 घंटे लगभग ट्रैक्टर चलिया हो, इदा इन्ना भी नहीं चलिया होना। ते 20 मॉडल ट्रैक्टर है, बिल्कुल नवा जी हार पिया ट्रैक्टर दे, 20 मॉडल आ, 5,65,000 रुपया डिमांड आ जिहड़ी इस ट्रैक्टर दी, वो रखी गया 72 50 दी वैसे जी, नाल दे टायर ने ट्रैक्टर दे 90 95 पैसे टायर जिहड़े पए ने। ये 50 HP च ट्रैक्टर आई, 72 50, बिल्कुल नवा ट्रैक्टर हैगा। तो उस तो बाद आ गई अगला 52 10 जोंडियर 4x4, 21 मॉडल ट्रैक्टर आ, 9,75,000 रुपया डिमांड आ, 50 नंबर आ, बिल्कुल नवा ट्रैक्टर आई। ये भी जरा कुछ घंटे जरा ट्रैक्टर चलिया होगा, कली कणक कणक जी ना बीजी हुई है जी, बिल्कुल नवा ट्रैक्टर, तुम टायर वेख सकते हो भी किन्ने कसा वाहन चा कि कसने टायर, तो बिल्कुल नवा ट्रैक्टर हैगा, 52 10 जोंडियर 21 मॉडल, 9,75 ये ट्रैक्टर की डिमांड आ जी, वो रखी हुई है जी। बाकी बिल्कुल नवा ट्रैक्टर हैगा, पायदान वगैरह जिहड़े वेख सकते हो, 4 स्पीड चाहिए ट्रैक्टर, गेयर प्रो च जिहड़े वीर मंग रहे जी भी गेयर प्रो 4x4। सो दोस्तों, ये ट्रैक्टर जिहड़ा बकेऊ खड़ा गा, तुसीं कॉन्टैक्ट करके ये ट्रैक्टर जिहड़ा खरीद सकते हो, 52 10 जोंडियर। तो 50 50 D आ गया जी अगला ट्रैक्टर, जोंडियर 12 मॉडल, 4,05,000 रुपया ये ट्रैक्टर की डिमांड आ, नाल दे टायरां च ये ट्रैक्टर आई, 3,000 घंटे दे लगभग ये चलिया होयागा, 50 50 D जोंडियर ही 12 मॉडल, फास्ट ऑनर आ, तकरीबन सारे ट्रैक्टर जो फास्ट ऑनर ही ने। उस तो बाद जोंडियर आ गया जी अगला ट्रैक्टर, 18 मॉडल, 6,90,000 रुपया ये ट्रैक्टर की डिमांड आ, 1100 घंटा ये ट्रैक्टर जो चलिया हुआ जी, मैको पंप चा, बिल्कुल नवा ट्रैक्टर पैकनीशन का, बाकी पायदान वगैरह जो ट्रैक्टर देख सकते हो, 3 स्पीडा चा, ABC जी जोंडियर 53 10 18 मॉडल, 690 ये ट्रैक्टर की डिमांड आ जी दोस्तों, रखी गई आ। बाकी डिस्ट्रीब्यूटर डबल आ, डबल पीट गया जी, 50 नंबर ये ट्रैक्टर है 53 10। उस तो बाद फिर आ गई अगला ट्रैक्टर, 53 10 17 मॉडल आ, ये 18 मॉडल इधरली साइड से, तो यह 17 मॉडल ट्रैक्टर है जोंडियर, यदि डिमांड है जी 17 मॉडल, 6,30,000 रुपया रखी गई है, 50 नंबर, 1800 घंटा जरा ट्रैक्टर ओरिजिनल चलिया हुआ जी, गुड़ियर के टायर चा ट्रैक्टर, बिल्कुल नवा, तो शोरूम कंडीशन का ट्रैक्टर है जोड़ा वह पिया गा, डबल डिस्ट्रीब्यूटर चा जी ये ट्रैक्टर, डबल PTO चा गा, 53 10 जोंडियर 17 मॉडल, 6,30,000 रुपया यदि डिमांड आ, नाल दे टायर चा, बाकी चिटा चिटा वगैरह रिबा तो उमें चुकर हजे ट्रैक्टर के पे, बहुत घट जो सामच ही चलिया हुआ ट्रैक्टर है। तो उस तो बाद आ गया जी 855 इधरली साइड से, 18 मॉडल, 570 ये ट्रैक्टर की डिमांड आ जी, रखी गई है, नाल दे टायर ने गुड़ियर के, 1800 घंटा 16 14 के टायर चा जी, ये 1800 घंटा चलिया हुआ, 5,70,000 रुपया 855 की डिमांड आ जी, रखी गई है। किसी भी ट्रैक्टर का रेट आ फिक्स नहीं, बाकी मौके पर जो एडजस्टमेंट सूँ वो हो जाऊगा मौके पर लिस्ट। तो सोनालिका 750 आ गई, 13 मॉडल, 4 लाख रुपया ये ट्रैक्टर की डिमांड आ जी, वो रखी गई है सोनालिका की, बिल्कुल साफ कंडीशन का ट्रैक्टर पिया है। ये ट्रैक्टर के टायर ने जो 80 पैसे टायर ट्रैक्टर के पे ने सोनालिका 750 दी,
ਤੇ ਉਸ ਤੋਂ ਬਾਅਦ ਆ ਗੱਲ ਕਰਦੇ ਹਾਂ ਅਗਲਾ ਟਰੈਕਟਰ ਆ ਹੋਲੈਂਡ 3730 ਸਪੈਸ਼ਲ ਐਡੀਸ਼ਨ 1820 ਮਾਡਲ ਆ ਹੋਲੈਂਡ ਆ ਗਿਆ ਜੀ ਇਧਰਲੀ ਸਾਈਡ 'ਤੇ 20 ਮਾਡਲ ਟਰੈਕਟਰ ਆ ਇਹਦੀ ਡਿਮਾਂਡ ਜਿਹੜੀ 7,70,000 ਰੁਪਇਆ ਉਹ ਰੱਖੀ ਗਈ ਆ ਬਿਲਕੁਲ ਨਵਾਂ ਟਰੈਕਟਰ ਜੀ ਸ਼ੋਰੂਮ ਕੰਡੀਸ਼ਨ ਜਿਹੜਾ ਬੰਦਾ ਟਰੈਕਟਰ ਨੂੰ ਲਊਗਾ ਉਹ ਫਸਟ ਓਨਰ ਹੀ ਲਊ ਬਾਕੀ ਬਿਲਾਂ 'ਤੇ ਟਰੈਕਟਰ ਹੈਗਾ ਬਿੱਲ ਦੁਬਾਰਾ ਉਹਨਾਂ ਬੰਦੇ ਨਾਮ ਉਸੇ ਬੰਦੇ ਦੇ ਨਾਂ ਇਹ ਟਰੈਕਟਰ ਜਿਹੜਾ ਫਸਟ ਓਨਰ ਹੋ ਜੂ ਜੀ ਜਿਹੜੇ ਬੰਦੇ ਨੇ ਇਹ ਟਰੈਕਟਰ ਲੈਣਾ ਗਾ ਬਿਲਕੁਲ ਨਵਾਂ ਟਰੈਕਟਰ ਆ ਜੀ ਕੁਛ ਵੀ ਨਹੀਂ ਚੱਲਿਆ ਹੋਇਆ ਟਰੈਕਟਰ ਸਿੱਧਾ ਤੁਹਾਡੇ ਫਸਟ ਓਨਰ ਇਹ ਟਰੈਕਟਰ ਜਿਹੜਾ ਨਾਂ ਹੋ ਜੂਗਾ ਬਾਕੀ ਰਿਮ ਵਗੈਰਾ ਇਹ ਟਰੈਕਟਰ ਤੇ ਵੇਚ ਸਕਦੇ ਹੋ ਬਿਲਕੁਲ ਨਵਾਂ ਟਰੈਕਟਰ ਪਿਆ ਬਾਕੀ ਤੁਹਾਨੂੰ ਬੈਕ ਸਾਈਡ ਤੋਂ ਵਿਖਾ ਦਿੰਦੇ ਹਾਂ ਅਸੈਸਰੀ ਆ ਜਿਹੜੀ 7,30 ਨਾਲ ਵਾਲਾ ਟਰੈਕਟਰ ਦੇ ਟੋਪ ਮਾਡਲ ਟਰੈਕਟਰ ਹੈਗਾ ਸਪੈਸ਼ਲ ਐਡੀਸ਼ਨਲ ਬਾਕੀ ਲਿੰਕਾਂ ਵਗੈਰਾ ਨੇ ਟਰੈਕਟਰ ਜਿਹੜੀਆਂ ਉਹ ਤੁਸੀਂ ਵੇਖ ਸਕਦੇ ਹੋ ਡੰਡਾ ਡਰਾ ਵਾਲਾ ਉਹ ਵੀ ਤੁਹਾਨੂੰ ਨਾਲ ਮਿਲੂ ਟਰੈਕਟਰ ਦੇ ਬਿਲਕੁਲ ਨਵਾਂ ਟਰੈਕਟਰ ਹੈ 20 ਮਾਡਲ 7,70,000 ਰੁਪਇਆ ਇਹ ਟਰੈਕਟਰ ਦੀ ਡਿਮਾਂਡ ਜਿਹੜੀ ਉਹ ਰੱਖੀ ਹੋਈ ਆ ਗੁੜੀਆਰ ਦੇ ਟਾਇਰ ਨੇ ਟਰੈਕਟਰ ਦੇ ਨਾਲ ਦੇ 90-95 ਪੈਸੇ ਟਰੈਕਟਰ ਦੇ ਟਾਇਰ ਪਏ ਨੇ 3 ਸਪੀਡ 'ਚ ਹੈਗਾ ਜਿਹੜੇ ਵੀਰ ਨੇ ਖਰੀਦਣਾ ਤਾਂ ਕੰਟੈਕਟ ਕਰ ਸਕਦਾ ਗਾ ਅਤੇ ਬਿਲਕੁਲ ਨਵਾਂ ਟਰੈਕਟਰ ਆ ਜੀ ਬਾਕੀ ਕਲੱਚ ਵਗੈਰਾ ਜਿਹੜਾ ਟਰੈਕਟਰ ਤੁਸੀਂ ਵੇਚ ਸਕਦੇ ਹੋ ਕਿੰਨਾ ਕੁ ਜਿਹੜਾ ਟਰੈਕਟਰ ਚੱਲਿਆ ਹੋਊਗਾ ਬਾਕੀ ਬਾਡੀ ਦਾ ਟਰੈਕਟਰ ਜਿਹੜਾ ਪੂਰਾ ਸਾਫ਼ ਪਿਆ ਹੈਗਾ ਬਿਲਕੁਲ ਦੇਖ ਸਕਦੇ ਚਮਕ ਆ ਜਿਹੜੀ ਟਰੈਕਟਰ ਦੀ ਨਵਿਆਂ ਤੋਂ ਵੱਧ ਉਹ ਪਈ ਆ ਸਪੈਸ਼ਲ ਐਡੀਸ਼ਨ ਅਤੇ ਜਿਹੜੇ ਵੀਰ ਨੇ ਖਰੀਦਣਾ ਤਾਂ ਕੰਟੈਕਟ ਕਰਕੇ ਉਹ ਖਰੀਦ ਸਕਦੇ ਉਸ ਤੋਂ ਬਾਅਦ ਅਗਲਾ ਟਰੈਕਟਰ ਹੈਗਾ ਇੱਧਰ ਹੀ ਫਾਰਮ ਟਰੈਕ 6060 ਅਤੇ ਉਸ ਤੋਂ 6060 ਆ ਗਿਆ ਜੀ ਇੱਧਰਲੀ ਸਾਈਡ 'ਤੇ 12 ਮਾਡਲਾ 3,90,000 ਰੁਪਇਆ ਇਹ ਟਰੈਕਟਰ ਦੀ ਡਿਮਾਂਡ ਆ ਜਿਹੜੀ ਉਹ ਰੱਖੀ ਗਈ ਆ 90-95 ਪੈਸੇ ਟਾਇਰ ਆ ਜਿਹੜੇ ਟਰੈਕਟਰ ਦੇ ਉਹ ਪਏ ਰਹੇਗੇ ਫਾਰਮ ਟਰੈਕ 6060 ਜੀ ਬਹੁਤ ਵੀਰ ਮੰਗ ਰਹੇ ਜਿਹੜੇ ਫਾਰਮ ਟਰੈਕ 6060 ਇੱਧਰ ਅੰਮ੍ਰਿਤਸਰ ਦੇ ਫੋਨ ਆ ਰਹੇ ਆ ਸੋ ਦੋਸਤੋ ਇਹ ਟਰੈਕਟਰ ਜਿਹੜਾ ਖੜਾ ਗਾ 12 ਮਾਡਲ ਟਰੈਕਟਰ ਹੈਗਾ 3,90,000 ਰੁਪਇਆ ਡਿਮਾਂਡ ਆ ਜਿਹੜੀ ਇਸ ਟਰੈਕਟਰ ਦੀ ਫਾਰਮ ਟਰੈਕ ਦੀ 6060 ਦੀ ਉਹ ਰੱਖੀ ਗਈ ਆ ਅਤੇ ਉਸ ਤੋਂ ਬਾਅਦ ਅਗਲਾ ਟਰੈਕਟਰ ਆ ਗਿਆ ਅਰਜਨ 605 ਆ ਗਿਆ ਜੀ ਇੱਧਰਲੀ ਸਾਈਡ 'ਤੇ ਇਹ ਵੀ ਟਰੈਕਟਰ ਬਿਲਕੁਲ ਸਾਫ਼ ਪਿਆ ਕੰਡੀਸ਼ਨ ਦਾ ਇਹ ਮਾਡਲ ਆ ਜਿਹੜਾ 12 ਗਾ 4,25,000 ਰੁਪਇਆ ਇਹ ਟਰੈਕਟਰ ਦੀ ਡਿਮਾਂਡ ਆ ਜਿਹੜੀ ਰੱਖੀ ਗਈ ਆ ਬਾਕੀ ਡੈੱਕ ਵਗੈਰਾ 7,30 ਟਰੈਕਟਰ 'ਤੇ ਜਿਹੜੀ ਉਹ ਲੱਗੀ ਹੋਈ ਹੈ ਜੀ ਅਤੇ ਵੀਡੀਓ ਨੂੰ ਸ਼ੇਅਰ ਕਰਦੇ ਰਹੋ ਅਤੇ ਐਂਡ ਤੱਕ ਜਿਹੜਾ ਜੁੜੇ ਰਹੋ ਵੀਡੀਓ ਦੇ ਸੋ ਦੋਸਤੋ ਇਹ ਟਰੈਕਟਰ ਆ ਅਰਜਨਾ ਗਾ ਅਤੇ ਮੂਹਰਲੇ ਟਾਇਰ ਨਾਲ ਦੇ ਨੇ ਅਤੇ ਪਿਛਲੇ ਅਲਾ ਲਾਇੰਸ ਦੇ ਸਭ ਤੋਂ ਮਹਿੰਗੇ ਟਾਇਰ ਆ ਜਿਹੜੇ ਚਾੜੇ ਹੋਏ ਨੇ ਵੀਰਾਂ ਦੇ 6700 ਘੰਟਾ ਟਰੈਕਟਰ ਜਿਹੜਾ 6200 ਘੰਟਾ ਜਿਹੜਾ ਇਹ ਟਰੈਕਟਰ ਉਹ ਚੱਲਿਆ ਹੋਇਆ ਓਰਿਜਨਲ 12 ਮਾਡਲ ਆ 4,25,000 ਰੁਪਇਆ ਡਿਮਾਂਡ ਆ ਸਾਰੀ ਅਸੈਸਰੀ ਟਰੈਕਟਰ ਦੇ ਨਾਲ ਆ ਡਿੱਕ 7,30 ਸਾਰਾ ਕੁਛ ਤੁਹਾਨੂੰ ਨਾਲ ਮਿਲੂ ਜੀ ਮੂਹਰਲੇ ਟਾਇਰ ਨਾਲ ਦੇ ਟਰੈਕਟਰ ਦੇ ਅਤੇ ਉਸ ਤੋਂ ਬਾਅਦ ਹੈਗਾ ਜੀ 963 ਸਵਰਾਜ 18 ਮਾਡਲ ਇਹਦੀ ਡਿਮਾਂਡ ਆ ਜਿਹੜੀ 6,20,000 ਰੁਪਇਆ ਉਹ ਰੱਖੀ ਗਈ ਆ ਨਾਲ ਦੇ ਟਾਇਰਾਂ 'ਚ ਇਹ ਟਰੈਕਟਰ ਜਿਹੜਾ ਖੜਾ ਗਾ ਕੰਡੀਸ਼ਨ ਆ ਜਿਹੜੀ ਟਰੈਕਟਰ ਦੀ ਉਹ ਵੀ ਪੂਰਾ ਸਾਫ਼ ਖੜਾ ਗਾ ਕੰਡੀਸ਼ਨ ਦਾ ਬਿਲਕੁਲ ਨਵਾਂ ਟਰੈਕਟਰ ਹੈਗਾ 2000 ਘੰਟਾ ਇਹ ਟਰੈਕਟਰ ਜਿਹੜਾ ਉਹ ਚੱਲਿਆ ਹੋਇਆ ਗਾ ਬਾਕੀ ਬਾਡੀ ਵਗੈਰਾ ਦਾ ਟਰੈਕਟਰ ਜਿਹੜਾ ਤੁਸੀਂ ਵੇਖ ਸਕਦੇ ਹੋ ਪੂਰਾ ਸਾਫ਼ ਕੰਡੀਸ਼ਨ ਦਾ ਉਹ ਪਿਆ ਗਾ 18 ਮਾਡਲ ਆ 6,20,000 ਰੁਪਇਆ ਡਿਮਾਂਡ ਆ ਜਿਹੜੀ ਟਰੈਕਟਰ ਦੀ ਉਹ ਰੱਖੀ ਗਈ ਆ ਉਸ ਤੋਂ ਬਾਅਦ ਆ ਗਿਆ ਜੀ 5,545 13 ਮਾਡਲ 3,65,000 ਰੁਪਇਆ ਇਹ ਟਰੈਕਟਰ ਦੀ ਡਿਮਾਂਡ ਆ ਜਿਹੜੀ ਰੱਖੀ ਗਈ ਆ ਮਹਾਂ ਦੀ ਪੰਜਾਬ ਨੰਬਰ ਆ ਸਾਰੇ ਟਰੈਕਟਰ ਦੋਸਤੋ ਅਤੇ 13 ਮਾਡਲ ਆ 3,65,000 ਰੁਪਇਆ ਡਿਮਾਂਡ ਆ ਜਿਹੜੀ ਇਸ ਟਰੈਕਟਰ ਦੀ ਉਹ ਰੱਖੀ ਗਈ ਹੈ ਜੀ ਮਹਾਂ ਦੀ ਨਾਲ ਦੇ ਟਾਇਰ ਦੁਬਾਰਾ ਦੇ ਟਾਇਰ ਆ ਜੀ ਗੁੜੀਆਰ ਦੇ ਟਰੈਕਟਰ ਦੇ ਅਤੇ ਮੂਰਲੇ ਤਾਂ ਨਵੀਂ ਨੇ ਬਿਲਕੁਲ ਪਿਛਲੇ ਜਿਹੜੇ 80-85 ਪੈਸੇ ਟਾਇਰ ਪਿਆ ਬਾਕੀ 12 ਪਲਾਈ ਦੇ ਟਾਇਰ ਨੇ ਤਕਰੀਬਨ ਸਾਰੇ ਟਾਇਰ ਟਰੈਕਟਰਾਂ ਦੇ ਤਾਂ ਫੋੜ ਖੜਾ ਜੀ 3700 ਏ ਟੂ ਜੈਟ ਜਿਹੜਾ ਟਰੈਕਟਰ ਦਾ ਫੁੱਲ ਕੰਮ ਹੋਇਆ ਨਵੇਂ ਟਾਇਰਾਂ 'ਚ ਟਰੈਕਟਰ ਹੈਗਾ ਰੂਟਾਵੇਟਰ ਪੂਰਾ ਫੁੱਲ ਖਿੱਚਦਾ ਗਾ ਕਿਹੜਾ ਮਾਡਲ ਜੀ ਇਹ 99 ਮਾਡਲ ਆ ਇਹਦੀ ਕੀ ਡਿਮਾਂਡ ਆ ਸੋ ਦੋਸਤੋ ਹਾਂ ਨਾ ਜਿਹੜੀ 1,70,000 ਰੁਪਏ ਦਾ ਟਰੈਕਟਰ ਜਿਹੜਾ ਦੇਣਾ ਫੋੜ 3700 ਨਵੇਂ ਟਾਇਰ ਨੇ ਟਰੈਕਟਰ ਦੇ ਅਤੇ ਬਾਕੀ ਪੇਂਟ ਜਿਹੜਾ ਇੰਜਨ ਗੇਅਰ ਦਾ ਕੰਮ ਆ ਟਰੈਕਟਰ ਦਾ ਉਹ ਫੁੱਲ ਹੋਇਆ ਹੋਇਆ ਜੀ ਬਾਕੀ ਤੁਹਾਨੂੰ ਇੱਧਰ ਆਪਾਂ ਟਰੈਕਟਰ ਦਿਖਾਈ ਚੁੱਕੇ ਹਾਂਗੇ ਸੋ ਦੋਸਤੋ ਜਿਵੇਂ ਤੁਹਾਨੂੰ ਦੱਸਿਆ ਸਾਰੇ ਟਰੈਕਟਰ ਆਪਾਂ ਦਿਖਾ ਚੁੱਕੇ ਹਾਂ ਬਿਲਕੁਲ ਨਵੇਂ ਅਤੇ ਸ਼ੋਰੂਮ ਕੰਡੀਸ਼ਨ ਦੇ ਟਰੈਕਟਰ ਆ ਜਿਹੜੇ ਉਹ ਖੜ੍ਹੇ ਨੇ ਜਿਹੜੇ ਵੀਰ ਨੇ ਖਰੀਦਣਾ ਬਿਲਕੁਲ ਨਵੇਂ ਤੋਂ ਨਵਾਂ ਟਰੈਕਟਰ ਜਿਹੜਾ ਖੜ੍ਹੇ ਨੇ ਵੀ ਕਿਹਾ ਜਿਵੇਂ ਹਾਰ ਪਾਇਆਂ ਵਾਲੇ ਟਰੈਕਟਰ ਇੱਧਰਲੀ ਸਾਈਡ 'ਤੇ 3-4 ਟਰੈਕਟਰ ਨੇ ਵੇ ਉੱਧਰ ਹੋਲੈਂਡ ਆ ਗਿਆ ਬਿਲਕੁਲ ਨਵਾਂ ਟਰੈਕਟਰ 3730 855 ਜੌਂਡੀਅਰ ਆ ਗਏ ਬਿਲਕੁਲ ਨਵੇਂ ਟਰੈਕਟਰ ਨੇ
ਤੁਸੀਂ ਜਿਹੜੇ ਵੀਰ ਨੇ ਖਰੀਦਣਾ ਤਾਂ ਕੰਟੈਕਟ ਕਰਕੇ ਟਰੈਕਟਰ ਜਿਹੜੇ ਉਹ ਸਾਰੇ ਖਰੀਦ ਸਕਦੇ ਜਿਹੜੇ ਵੀਰ ਨੇ ਖਰੀਦਣਾ। ਜੌਂਡੀਅਰ ਖੜ੍ਹਾ 5310 5050D 5510 4x4 ਖੜ੍ਹਾ ਜੀ ਇੱਧਰਲੀ ਸਾਈਡ 'ਤੇ। ਇੱਕ ਹੋਰ ਆ ਜੀ 10 ਮਾਡਲ ਟਰੈਕਟਰ ਜਿਹੜਾ ਵੀਰਾਂ ਕੋਲ ਖੜ੍ਹਾ ਹੈਗਾ, ਟੋਪ ਮਾਡਲ ਹੈਗਾ। ਉਹਦੀ ਕੀ ਡਿਮਾਂਡ ਹੈ 10 ਮਾਡਲ ਦੀ? ਉਹਦੀ ਵੀਰੇ 5,15,000 5,15,000 ਦੁਆਰਾ ਦੇ 80-85 ਪੈਸੇ ਗੁੜੀਅਰ ਦਾ ਚੌਕੜਾ। ਠੀਕ ਹੈ, ਗੁੜੀਅਰ ਦਾ ਚੌਕੜਾ ਜੀ ਟਰੈਕਟਰ ਦਾ ਬਿਲਕੁਲ ਨਵਾਂ ਟਰੈਕਟਰ ਦਾ ਖੜਾ, ਜਿਹੜੇ ਵੀਰ ਨੇ ਖਰੀਦਣਾ 10 ਮਾਡਲ ਟਰੈਕਟਰ ਟੋਪ ਮਾਡਲ ਖੜਾ ਗਾ। ਉਹ ਬਰਨਾਲੇ ਖੜਾ ਸੀ ਤੇ ਇਹ ਟਰੈਕਟਰ ਨੇੜੇ ਪਿੰਡ ਹੰਡਿਆਇਆ ਤੇ ਕਿਹੜੀ ਬੀਕਾ ਸੂਚ ਪੱਤੀ ਬੀਕਾ ਸੂਚ ਪੱਤੀ ਆ ਤੇ ਗਰਿੱਡ ਦੇ ਪਿਛਲੇ ਪਾਸੇ ਇਹ ਟਰੈਕਟਰ ਜਿਹੜੇ ਖੜੇ ਨੇ ਜੀ ਬਲਜੀਤ ਸਿੰਘ ਔਲਖ ਦੇ ਇਹ ਟਰੈਕਟਰ ਨੇ। ਸੋ ਦੋਸਤੋ ਜਿਹੜਾ ਕੰਟੈਕਟ ਨੰਬਰ ਆਪਾਂ ਉੱਪਰ ਟਾਈਟਲ ਦੇ ਵਿੱਚ ਦੇਵਾਂਗੇ, ਤੁਸੀਂ ਉਹਨਾਂ ਨਾਲ ਕੰਟੈਕਟ ਕਰਕੇ ਟਰੈਕਟਰ ਜਿਹੜੇ ਖਰੀਦ ਸਕਦੇ ਹੋ। ਸਭ ਤੁਹਾਨੂੰ ਟਰੈਕਟਰ ਜਿਹੜੇ ਸਾਰੇ ਕੈਸ਼ ਦੇ ਟਰੈਕਟਰ ਨੇ, ਬਿਲਕੁਲ ਨਵੇਂ ਤੋਂ ਨਵਾਂ ਟਰੈਕਟਰ ਜਿਹੜੇ ਇਹ ਹੈਗੇ ਨੇ, ਫਸਟ ਓਨਰ ਨੇ। ਜਿਵੇਂ ਉਹ ਤੁਹਾਨੂੰ ਪਹਿਲਾਂ ਜਿਹੜਾ ਹੋਲੈਂਡ ਖੜਾ ਬਿਲਕੁਲ ਨਵਾਂ ਟਰੈਕਟਰ ਆ ਬਿਲਾਂ 'ਤੇ, ਜਿਹੜਾ ਟਰੈਕਟਰ ਲਊ ਬਈ ਉਹਦੇ ਸਿੱਧਾ ਨਾ ਹੋ ਜੂ ਟਰੈਕਟਰ। ਇੱਧਰ ਫਾਰਮ ਟਰੈਕ 60 ਅਰਜਨ 963-5454-3700 ਦੋਸਤੋ ਟਰੈਕਟਰ ਜਿਹੜੇ ਖੜ੍ਹੇ ਨੇ, ਅਤੇ ਜਿਹੜੇ ਵੀ ਨੇ ਕੰਟੈਕਟ ਕਰਨਾ ਤਾਂ ਕੰਟੈਕਟ ਕਰਕੇ ਜਿਹੜਾ ਖਰੀਦ ਸਕਦੇ। ਧੰਨਵਾਦ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ। ਅਤੇ ਨਵੇਂ ਟਰੈਕਟਰ ਜੀ ਬਿਲਕੁਲ ਕੋਈ ਟਰੈਕਟਰ ਤੁਹਾਨੂੰ ਵੈਸਾ ਜਿਹੜਾ ਟਰਾਲੀ 'ਤੇ ਚੱਲਿਆ ਨਹੀਂ ਮਿਲੂਗਾ, ਬਿਲਕੁਲ ਜਮਾਂ ਨਵੇਂ ਟਰੈਕਟਰ ਜਿਹੜੇ ਏਜੰਸੀ ਵਾਲੇ ਵਾਂਗੂ ਟਰੈਕਟਰ ਤੁਹਾਨੂੰ ਇੱਥੋਂ ਮਿਲਣਗੇ ਜੀ। ਜਿਵੇਂ ਉਹ ਟਰੈਕਟਰ ਤਾਂ ਬਿਲਕੁਲ ਨਵੇਂ, ਜਿਹੜੀ ਕੱਲੀ ਕਣਕੀ ਵੀਰ ਦੀ ਬੀਜੀ ਹੋਈ ਆ, ਜਿਵੇਂ 52-10 ਖੜਾ ਅਤੇ 72-50 ਮੈਸੀ ਖੜਾ, 53-10 ਖੜਾ ਇੱਧਰ ਜਮਾਂ ਨਵਾਂ ਅਤੇ 53-10। ਸੋ ਦੋਸਤੋ ਜਦੋਂ ਵੀ ਟਰੈਕਟਰ ਵਿਕ ਜਾਂਦੇ ਆ ਉਦੋਂ ਜਿਹੜਾ ਕੰਟੈਕਟ ਨੰਬਰ ਆਪਣੋਂ ਉਹ ਆਪਾਂ ਕੱਟ ਦਿੰਦੇ ਹੁੰਦੇ ਹਾਂ, ਤਾਂ ਕਿ ਜਿਹੜੇ ਵਿਕੇ ਹੋਏ ਟਰੈਕਟਰਾਂ ਦੇ ਕੰਟੈਕਟ ਵੀ ਨਾ ਹੋ ਜਾਵੇ। ਬਹੁਤ ਪਰੇਸ਼ਾਨੀ ਆ ਜਾਂਦੀ ਹੈ, ਟਰੈਕਟਰ ਦੇ ਵਿਕਿਆਂ ਦੇ ਵਾਰ ਵਾਰ ਫੋਨ ਆ ਰਹੇ ਹੁੰਦੇ ਨੇ, ਤਾਂ ਕਰਕੇ ਉਹ ਕੰਟੈਕਟ ਕੱਟ ਦਿੰਦੇ ਹੁੰਦੇ ਹਾਂ। ਅਤੇ ਨਵੇਂ ਟਰੈਕਟਰ ਆ ਜੀ। ਸੋ ਦੋਸਤੋ ਜਿਹੜੇ ਵੀ ਨੇ ਖਰੀਦਣੇ ਤਾਂ ਸਭ ਤੋਂ ਪਹਿਲਾਂ ਵੀਡੀਓ ਕੱਲ੍ਹ ਨੂੰ ਜਿਹੜੀ ਆਪਾਂ ਪਾ ਰਹੇ ਹਾਂ, ਅਤੇ ਵੱਧ ਤੋਂ ਵੱਧ ਦੇਖ ਕੇ ਜਿਹੜੇ ਵੀਰ ਨੇ ਖਰੀਦਣਾ ਤਾਂ ਖਰੀਦ ਸਕਦੇ। ਧੰਨਵਾਦ ਜੀ।